ਪਕਾਉਣ ਆਇਆ ਮਾਸ਼ਾਅੱਲਾ ਗੁੱਡ ਬਾਈ ਗੁੱਡ ਯਾਸੀਨ ਬਲੋਚ ਆ ਗਿਆ ਜੋ ਸਕਿਆ ਓ ਮੇਰੇ ਫਿਰਾਓ ਯਾਸੀਨ ਬਲੋਚ ਆ ਗਿਆ ਤਵਜੋ ਫਰਮਾਓ ਬੈਠ ਜਾਓ ਸਾਰੇ ਬਾਈ ਯਾਸੀਨ ਬਲੋਚ ਆ ਗਿਆ ਮਾਸ਼ਾਅੱਲਾ ਤੁਹਾਨੂੰ ਪਤਾ ਫਿਰ ਬਲੋਚ ਬਲੋਚ ਹੀ ਹੈ ਉਹ ਕਾਰੀ ਨਵੀਦੁਲ ਹਸਨ ਸਾਹਿਬ ਤਿਲਾਵਤ ਕਰਨ ਨਾ ਓਡਾ ਵਾਲੇ ਹਜ਼ਰਤ ਮੌਲਾਨਾ ਮੁਹੰਮਦ ਅਮੀਨ ਸਾਹਿਬ ਸ਼ੇਖੁਲ ਹਦੀਸ ਸਾਹਿਬ ਦੇ ਮਦਰਸੇ ਉਹ ਕੁਰਾਨ ਪੜ੍ਹਨ ਮਦਨੀ ਸਾਹਿਬ ਇਨ ਹੋ ਅਲਾ ਰਜੇ ਹੀ ਲਕਾਦਿਰ ਤੇ ਬਲੋਚ ਕੋਲੋਂ ਕਵੇ ਬੱਲੇ ਉਹ ਜਨਾਬ ਫਿਰ ਉਹਨਾਂ ਦੁਬਾਰਾ ਉਹ ਬਲੋਚ ਅੱਗੇ ਆ ਜਾ ਫਿਰ ਜਿਹੜੇ ਦੁਬਾਰਾ ਬੈਠ ਜਾਓ ਜਿਹੜੇ ਦੁਬਾਰਾ ਪੜਿਆ ਨਾ ਉਹਨਾਂ ਨੇ ਬਿਸਮਿਲ੍ਲਾ ਪੜ੍ਹੀ ਜਿਸ ਵਕਤ ਕਾਰੀ ਨਵੀਦੁਲ ਹਸਨ ਸਾਹਿਬ ਕਾਰੀ ਉਲ ਮੁਖਰੀ ਜਦੋਂ ਉਹਨਾਂ ਕੁਰਾਨ ਪਾਕ ਦੀ ਦੁਬਾਰਾ ਆਇਤ ਪੜ੍ਹੀ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਬਲੋਚ ਕੋਲੋਂ ਕਵੇ ਗੋਡ ਵਾਈ ਗੋਡ ਕਸਮੇ ਇਹ ਵੀ ਦਾਤ ਹੈ ਇਹ ਵੀ ਦਾਤ ਹੈ ਬੱਲੇ ਬੱਲੇ ਵੀ ਦਾਤ ਗੋਡ ਵਾਈ ਗੋਡ ਇਹ ਵੀ ਦਾਤ ਹੈ ਤੇ ਗੱਲ ਸੁਣੋ ਜ਼ਰਾ ਦਾਤ ਦਿਆ ਕਰੋ ਆਪਣੇ ਉਲਮਾ ਇਕਰਾਮ ਨੂੰ ਆਪਣੇ ਖਤੀਬਾਂ ਨੂੰ ਆਪਣੇ ਕਾਰੀਆਂ ਨੂੰ ਇੱਧਰ ਤਵਜੋ ਫਰਮਾਇਆ ਜੇ ਜਿਹੜਾ ਵੀ ਨਬੀ ਅਲੈਹਿਸਲਾਮ ਦੀ ਨਾਤ ਪੜ੍ਹੇ ਅੱਲਾ ਸੁਬਹਾਨਾ ਹੁਵਾ ਤਾਲਾ ਦੀ ਹਮਦ ਕਰੇ ਸਾਹਬਾ ਦਾ ਤਜ਼ਕਰਾ ਕਰੇ ਤੜਪ ਜਾਇਆ ਕਰੋ ਆਕਾ ਕੇ ਅਸਹਾਬ ਸਿਤਾਰੋ ਕੀ ਤਰ੍ਹਾਂ ਹੈ ਫਿਰ ਬੋਲੋ ਉੱਚੀ ਬੋਲੋ ਤੜਪ ਜਾਓ ਆਕਾ ਕੇ ਅਸਹਾਬ ਸਿਤਾਰੋ ਕੀ ਤਰ੍ਹਾਂ ਹੈ ਇਸਲਾਮ ਹੈ ਦਰਿਆ ਵੋ ਕਿਨਾਰੋ ਕੀ ਤਰ੍ਹਾਂ ਹੈ ਇਸਲਾਮ ਹੈ ਦਰਿਆ ਵੋ ਕਿਨਾਰੋ ਕੀ ਤਰ੍ਹਾਂ ਹੈ ਅਬੂ ਬਕਰ ਉਮਰ ਹੈਦਰੋ ਉਸਮਾਨ ਦੇਖੀਏ ਇਸਲਾਮ ਹੈ ਮਸਜਿਦ ਵੋ ਮੀਨਾਰੋ ਕੀ ਤਰ੍ਹਾਂ ਹੈ ਇਸਲਾਮ ਹੈ ਮਸਜਿਦ ਵੋ ਮੀਨਾਰੋ ਕੀ ਤਰ੍ਹਾਂ ਹੈ ਇਸਲਾਮ ਗੱਲ ਇਹ ਵੇ ਉਧਰ ਕਈ ਇਹੋ ਜਿਹੇ ਨੇ ਜਿਹੜੇ ਸਾਹਬਾਂ ਦੀ ਤੋਹੀਨ ਕਰਦੇ ਨੇ ਤੇ ਉਹਨਾਂ ਨੂੰ ਸੁਣਨ ਵਾਲੇ ਕਹਿੰਦੇ ਨੇ ਭੁੜਕਦੇ ਨੇ ਜਿਵੇਂ ਜਾਮਣੂਆਂ ਨੂੰ ਲੂਣ ਲੱਗਦਾ ਓਏ ਉਹ ਸਾਫਾ ਦੀ ਤੋਹੀਨ ਕਰਨ ਤੇ ਉਸ ਜਿਹੜਾ ਕਰੇ ਤੋਹੀਨ ਤੇ ਕੋ ਦਾਤ ਦੇਣ ਵਾਲੇ ਭੁੜਕਣ ਤੁਸੀਂ ਸਹਾਬਾ ਇਕਰਾਮ ਦੀ ਅਜ਼ਮਤ ਸੁਣ ਕੇ ਇੰਜ ਬੈਠੇ ਹੋ ਕਿ ਜਿਵੇਂ ਇਮਰਾਨ ਖਾਨ ਹੁਜਰਾ ਸ਼ਾਹ ਮੁਕੀਮ ਦਮ ਕਰਾਉਣ ਜਾਂਦਾ ਤੁਸੀਂ ਖੁਦਾ ਵਾਸਤੇ ਅਸਲੋਂ ਚੁੱਪ ਕਰਕੇ ਬਹਿ ਰਹਿੰਦੇ ਤੜਪਿਆ ਕਰੋ ਆਕਾ ਕੇ ਅਸਹਾਬ ਸਿਤਾਰੋ ਕੀ ਤਰ੍ਹਾਂ ਹੈ ਇਸਲਾਮ ਹੈ ਦਰਿਆ ਵੋ ਕਿਨਾਰੋ ਕੀ ਤਰ੍ਹਾਂ ਹੈ ਬਾਤ ਮੇਰੀ ਸੁਣ ਲੋ ਔਰ ਯਾਦ ਕਰ ਲੋ ਬਾਤ ਮੇਰੀ ਸੁਣ ਲੋ ਔਰ ਯਾਦ ਕਰ ਲੋ ਮਦਨੀ ਹੈ ਕੁਰਾਨ ਵੋ ਸਿਪਾਰੋ ਕੀ ਤਰ੍ਹਾਂ ਹੈ